ਅਸੀਂ ਤੁਹਾਡੀ ਸਹਾਨੁਭੂਤੀ ਮੰਨਦੇ ਹਾਂ ਕਿ ਤੁਸੀਂ ਖੜੇ ਹੋ ਧੁੱਪੇ ਖੜੇ ਹੋ ਪਲੀਜ਼ ਸਾਨੂੰ ਅੱਧਾ ਘੰਟਾ ਦੇ ਦਿਓ ਅਸੀਂ ਦੇਖੋ ਅਸੀਂ ਸੋਸ਼ਲ ਡਿਸਟੈਂਸਿੰਗ ਨਾਲ ਜਾਵਾਂਗੇ ਪਲੀਜ਼ ਸਾਨੂੰ ਕੀ ਨਾਮ ਨਾ ਮੇਰਾ ਨਾਮ ਨਵਦੀਪ ਚਾਂਦਲਾ ਜੀ ਧਰਨਾ ਲਾਉਣ ਦਾ ਮੇਨ ਮਕਸਦ ਇਹ ਸੀ ਜੀ ਜਿਹੜਾ ਪੰਜਾਬ ਦੇ ਵਿੱਚ ਜੋ ਜ਼ਹਿਰੀਲੀ ਸ਼ਰਾਬ ਵਿਕ ਰਹੀ ਆ ਜੋ ਜ਼ਹਿਰੀਲੀ ਸ਼ਰਾਬ ਦੇ ਕਾਰਨ ਮੌਤਾਂ ਹੋਈਆਂ ਨੇ ਸਾਡਾ ਧਰਨਾ ਉਹਦੇ ਵਿਰੋਧ ਵਿੱਚ ਸੀ ਸਾਡੀ ਭਾਰਤੀ ਜਨਤਾ ਯੁਵਾ ਮੋਰਚਾ ਪੰਜਾਬ ਵੱਲੋਂ ਸਾਨੂੰ ਇਹ ਹੁਕਮ ਸੀ ਕਿ ਅਸੀਂ ਸਾਰੇ ਯੁਵਾ ਮੋਰਚਾ ਸਾਥੀ ਇਕੱਠਾ ਹੋ ਕੇ ਸਾਡੇ ਚੁਣੇ ਹੋਏ ਨਮੁੰਦੇ ਜਿਹੜੇ ਕਿ ਗੁਰਕੀਤ ਸਿੰਘ ਕੋਟਲੀ ਜੀ ਦੀ ਕੋਠੀ ਮੂਹਰੇ ਧਰਨਾ ਲਾਇਆ ਜਾਵੇ ਤਾਂ ਜੋ ਇਹ ਸਰਕਾਰ ਨੂੰ ਪਤਾ ਲੱਗ ਸਕੇ ਕਿ ਸਾਡੀ ਭਾਰਤੀ ਜਨਤਾ ਯੁਵਾ ਮੋਰਚਾ ਬਹੁਤ ਹੀ ਸਟਰੋਂਗ ਤਰੀਕੇ ਨਾਲ ਕੰਮ ਕਰ ਰਿਹਾ ਹੈ। ਠੀਕ ਸਰ, ਕੀ ਨਾਮ ਆਪਣਾ? ਮੇਰਾ ਨਾਮ ਹਰਸਿਮਰਨਜੀਤ ਸਿੰਘ। ਅੱਜ ਦਾ ਧਰਨਾ ਸਾਡੇ ਸਾਰੇ ਪੰਜਾਬ ਦੇ ਵਿੱਚ ਸਾਡੇ ਯੁਵਾ ਮੋਰਚਾ ਦੇ ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਸਾਡੀ ਸਾਰੀ ਪੰਜਾਬ ਦੀ ਲੀਡਰਸ਼ਿਪ ਕਰ ਰਹੀ ਹੈ। ਉਹਨਾਂ ਨੂੰ ਸਾਨੂੰ ਉੱਪਰੋਂ ਦੇਸ਼ ਆਇਆ ਸੀ ਸਾਡੇ ਪੰਜਾਬ ਦੇ ਵਿੱਚ ਕੈਪਟਨ ਸਰਕਾਰ ਜਿਹੜਾ ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਧੱਕਾ ਕਰ ਰਹੀ ਹੈ ਜਿਹੜੀ ਉਹਨਾਂ ਨੇ ਪੰਜਾਬ ਦੇ ਵਿੱਚ ਠੇਕੇ ਖੋਲੇ ਨੇ ਉਹਦੀ ਜ਼ਹਿਰੀਲੀ ਸ਼ਰਾਬ ਜਿਹੜੀ ਵੰਡੀ ਗਈ ਹੈ ਉਹਦੇ ਵਿੱਚ ਸਾਡੇ ਪੰਜਾਬ ਜਿਹੜੀਆਂ ਮੌਤਾਂ ਹੋਈਆਂ ਅਸੀਂ 130 ਮੌਤਾਂ ਹੋਈਆਂ ਅਸੀਂ ਉਹਦੀ ਪੂਰੀ ਪੁਰਜੋ ਨਿੰਦਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਹੀਰਾ। ਮੈਂ ਮੇਰੇ ਕੋਲ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਥਾਈ ਮੈਂਬਰ ਦੀ ਅੱਜ ਕੱਲ੍ਹ ਜ਼ਿੰਮੇਵਾਰੀ ਹੈ, ਪਰ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਪੋਲੀਟੀਕਲ ਪਾਰਟੀਆਂ ਜਾਂ ਕੋਈ ਦਲਾਂ ਨੇ ਹੀ ਜਾਂ ਉਹਨਾਂ ਦੇ ਨੁਮਾਇੰਦਿਆਂ ਨੇ ਧਰਨੇ ਸਰਕਾਰਾਂ ਦੇ ਮਾੜੇ ਕੰਮਾਂ ਦੇ ਖਿਲਾਫ ਲਾਉਣੇ ਆ। ਮੈਂ ਮੰਨਦਾ ਕਿ ਜਦੋਂ ਵੀ ਸਰਕਾਰ ਕੋਈ ਵੀ ਸਰਕਾਰ ਹੈ ਕਿਸੇ ਸੂਬੇ ਦੀ ਹੈ ਚਾਹੇ ਦੇਸ਼ ਦੀ ਹੈ, ਉਹ ਜਦੋਂ ਮਾੜੇ ਕੰਮ ਕਰਦੀ ਹੈ ਤਾਂ ਆਮ ਲੋਕਾਂ ਨੂੰ ਵੀ ਉਹਦੇ ਖਿਲਾਫ਼ ਬੋਲਣਾ ਚਾਹੀਦਾ ਤਾਂ ਜੋ ਨਿਜ਼ਾਮ ਬਦਲੇ, ਕਿਉਂਕਿ ਇਹ ਲੋਕਾਂ ਦੀ ਸਰਕਾਰ ਹੈ, ਲੋਕਾਂ ਦੁਆਰਾ ਹੀ ਚੁਣੀ ਜਾਂਦੀ ਹੈ। ਜਦੋਂ ਲੋਕ ਨਹੀਂ ਬੋਲਣਗੇ ਤਾਂ ਸਰਕਾਰਾਂ ਗੂੰਗੀਆਂ ਬੈਰੀਆਂ ਬੋਲੀਆਂ ਹੋ ਜਾਂਦੀਆਂ। ਉੱਦਾਂ ਹੀ ਹੁੰਦਾ ਠੀਕ ਜਿਵੇਂ ਆ ਪਿਛਲੇ ਬੀਤੇ ਦਿਨੀ 120-130 ਦੇ ਕਰੀਬ ਲੋਕ ਮਾਰੇ ਗਏ ਜ਼ਹਿਰੀਲੀ ਸ਼ਰਾਬ ਨਾਲ। ਦੋਸਤੋ, ਇਹ ਕਾਂਗਰਸੀਆਂ ਦੇ ਆਪਣੇ ਅੱਡੇ ਨੇ, ਇਹ ਆਪ ਚਲਾਉਂਦੇ ਨੇ ਤੇ ਜਦੋਂ ਕੋਈ ਮਰ ਜਾਂਦਾ ਕਦੋਂ ਕੋਈ ਨੁਕਸਾਨ ਹੋ ਜਾਂਦਾ ਤਾਂ ਗਰੀਬ ਬੰਦੇ ਛੋਟੀਆਂ ਮੱਛੀਆਂ ਤੇ ਕੇਸ ਦਰਜ ਕਰ ਦਿੱਤੇ ਜਾਂਦੇ ਨੇ। ਮੈਂ ਪੰਜਾਬ ਸਰਕਾਰ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਾਂਗਾ ਕਿ ਜਿਹੜੇ ਲੋਕ ਮਰੇ ਨੇ ਉਹਨਾਂ ਨੂੰ ਇਨਸਾਫ਼ ਦਿਵਾਉਣ ਲਈ ਜਿਹੜੇ ਲੋਕਾਂ ਨੇ ਇਹ ਗੋਰਖ ਧੰਦਾ ਕੀਤਾ ਉਹਨਾਂ ਤੇ 302 ਦਾ ਪਰਚਾ, ਕਤਲ ਦਾ ਪਰਚਾ ਦਰਜ ਕੀਤਾ ਜਾਵੇ ਔਰ ਉਸ ਤੋਂ ਬਾਅਦ ਉਹਨਾਂ ਦੀਆਂ ਸਾਰੀਆਂ ਪ੍ਰਾਪਰਟੀਆਂ ਟੈਗ ਕਰਕੇ ਪਲੱਜ ਕਰਕੇ ਉਹਨਾਂ ਜਿਹੜੇ ਇਸ ਨਾਲ ਸ਼ਕਤੀ ਹੋਈ ਹੈ ਜਿਹਨਾਂ ਨੂੰ ਜਿਹੜੇ ਮਰੇ ਗਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਪੈਸੇ ਵੰਡੇ ਜਾਣ ਤਾਂ ਜੋ ਜ਼ਿੰਦਗੀ ਦਾ ਨਿਰਵਾਹ ਕਰ ਸਕਣ। ਜਿਹੜੀਆਂ ਸਰਕਾਰਾਂ ਹੁੰਦੀਆਂ ਕਰੋਗੇ ਸਰ, ਕੀ ਨਾਮ ਆਪਣਾ? ਸ਼ਿਵਮ ਬੇਦੀ ਜੀ। ਅਸੀਂ ਸਾਡੇ ਪ੍ਰਦੇਸ਼ ਅਧਿਕਸ਼ ਭਾਜਪਾ ਦੇ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਯੁਵਾ ਮੋਰਚਾ ਵੱਲੋਂ ਅਸੀਂ MLA ਸਾਹਿਬ ਦਾ ਘਰਾਓ ਕਰਨ ਚੱਲੇ ਸੀਗੇ ਤੇ ਸਾਨੂੰ ਪੁਲਿਸ ਵਾਲਿਆਂ ਨੇ PWD ਰੈਸਟ ਹਾਊਸ ਦੇ ਕੋਲ ਹੀ ਨਾਕਾ ਲਾ ਕੇ ਉਹਨੇ ਰੋਕ ਲਿਆ। ਅਸੀਂ ਕਾਫੀ ਉਹਨਾਂ ਨਾਲ ਜੱਦੋਜਹਿਦ ਕਰੀ ਕਿ ਅਸੀਂ ਅੱਗੇ ਜਾਣਾ ਤੇ ਸਾਡਾ 1 ਘੰਟੇ ਦਾ ਪ੍ਰੋਗਰਾਮ ਹੈ, ਅਸੀਂ ਸ਼ਾਂਤਮਈ ਤਰੀਕੇ ਨਾਲ ਧਰਨਾ ਦੇਣਾ, ਲੇਕਿਨ ਪੁਲਿਸ ਮੁਲਾਜ਼ਮਾਂ ਨੇ ਸਾਨੂੰ ਜਾਣ ਨਹੀਂ ਦਿੱਤਾ। ਇਹ ਕਾਂਗਰਸ ਸਰਕਾਰ ਦਾ ਧੱਕਾ ਹੈ ਜਿਸ ਦੀ ਬਦੌਲਤ ਸਾਨੂੰ ਅੱਜ ਆਪਣੇ ਜਿਹੜਾ ਸਾਡਾ ਸੰਵਿਧਾਨਿਕ ਅਧਿਕਾਰ ਹੈ ਉਹ ਵੀ ਨਹੀਂ ਵਰਤਣ ਦਿੱਤਾ ਗਿਆ ਤੇ ਜਿਹਦੇ ਕਾਰਨ ਅਸੀਂ ਹੁਣ ਇੱਥੇ ਧਰਨਾ ਲਾ ਕੇ ਇੱਥੋਂ ਜਾ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਸਰਕਾਰ ਦੀਆਂ ਨੀਤੀਆਂ ਨੂੰ ਲੋਕਾਂ ਤੱਕ ਲੈ ਕੇ ਜਾਵਾਂਗੇ ਕਿ ਕੀ ਇਹਨਾਂ ਨੇ ਗੁਲ ਖਲਾਏ ਨੇ, ਪੰਜਾਬ ਦੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਅਸੀਂ ਆਪਣੀਆਂ ਗੱਲਾਂ ਰੱਖਾਂਗੇ ਲੋਕਾਂ ਦੇ। ਕਿਸ ਲਈ ਲਾਇਆ ਗਿਆ ਜੀ? ਜਿਹੜੇ ਜੀ, ਇੱਕ ਤਾਂ ਖੰਨੇ ਦੇ ਵਿੱਚ ਨਕਲੀ ਸ਼ਰਾਬ, ਗੈਰ ਕਾਨੂੰਨੀ ਸ਼ਰਾਬ ਫੈਕਟਰੀ ਫੜੀ ਗਈ ਹੈ ਇੱਕ ਉਹਦੇ ਰਿਗਾਰਡਿੰਗ ਤੇ ਇੱਕ ਜਿਹੜੀ ਅੰਮ੍ਰਿਤਸਰ ਸਾਹਿਬ ਤੇ ਤਰਨ ਤਾਰਨ ਸਾਹਿਬ ਦੇ ਵਿੱਚ ਜਿਹੜੇ 130 ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਪੀਣ ਨਾਲ, ਉਹਨਾਂ ਦੇ ਦੁੱਖ ਦੇ ਵਿੱਚ ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਕਾਂਗਰਸ ਸਰਕਾਰ ਨੂੰ ਆਪਣਾ ਰੋਸ ਪ੍ਰਗਟ ਕੀਤਾ। MLA ਸਾਹਿਬ ਦਾ ਘਰ ਘਰ ਆ